वरिंद्रपुरी ना दा बाबा जिहदी आ शक्ल हैगी है कुरुक्षेत्र जेल दे विच बंद हैगा। इन्हां नाल इहने लगभग 24 लाख रुपए का फ्रॉड किया हैगा जी। इहदे ते 2007 दे विच इक मुकदमा 2 मार्च नूं ढेलो थाने च होया सीगा। पूरी FIR दी कापी आ हैगी है। और सैकेंड मुकदमा इहदे ते लास्ट ईयर 13 अप्रैल नूं दर्ज होया। इहने मेरी गऊशाला दे विच अपने गुंडे अंसरां दे नाल एंटर हो के इहने मेरे मैनेजर दी कुटमार कीती। इहदे ते थर्ड मुकदमा कुरुक्षेत्र विच दर्ज है थाना सिटी दे विच। इत्थे इहने लगभग कीना लईदा कोई 18 लाख रुपए दी कनेडा भेजण वास्ते फ्रॉड कीता हैगा। मैं अज अपने कीना लईदा प्रेस पत्रकारां नूं बुलाया होया। मीडिया राही मैं एक संदेश कीना लईदा जनता नूं देना चाहना। वरिंद्रपुरी नां दा बाबा जिहदी आ शक्ल हैगी है कि जेल दे विच बंद है, कुरुक्षेत्र जेल दे विच बंद हैगा। आ मेरे नाल बैठे हुए ने वैभव वासव, इलैक्ट्रॉनिक दा काम करदे हैगे ने। इन्हां नाल इहने लगभग 24 लाख रुपए का फ्रॉड किया हैगा। इन्हां दी वी की एप्लीकेशन है जिहड़ी लुधियाने IPS अफसर मैडम अशुमनी गोटवाल उन्हां कोल चलदी पई हैगी है, जिहदे तफ्तीश हैगी है। इहदे ते 2007 दे विच इक मुकदमा 2 मार्च नूं ढेलो थाने च होया सीगा। पूरी FIR दी कापी आ हैगी है। और सैकेंड मुकदमा इहदे ते लास्ट ईयर 13 अप्रैल नूं दर्ज होया। इहने मेरी गऊशाला दे विच अपने गुंडे अंसरां दे नाल एंटर हो के इहने मेरे मैनेजर दी कुटमार कीती। जिहड़ा ढेलो थाने दे विच मुकदमा दर्ज है कि FIR नंबर 81 है अंडर सैक्शन 452 है। इहदे ते थर्ड मुकदमा कुरुक्षेत्र विच दर्ज है थाना सिटी दे विच। इत्थे इहने लगभग कीना लईदा कोई 18 लाख रुपए दी कनेडा भेजण वास्ते फ्रॉड कीता हैगा। इस टाइम मौजूदे हालात दे विच ਇਹ ਕੁਰੂਕਸ਼ੇਤਰ ਜੇਲ੍ਹ ਦੇ ਵਿੱਚ ਬੰਦ ਹੈ। ਆਹ ਵੈਭਵ ਵਾਸਲ ਦੀ ਕੰਪਲੇਂਟ ਚੱਲਦੀ ਪਈ ਹੈਗੀ ਹੈ ਜਿਹੜੀ ਲੁਧਿਆਣੇ ਮੈਡਮ ਕੋਲ ਹੈਗੀ ਹੈ। ਇਹਨਾਂ ਨਾਲ ਇਹਨੇ 24 ਲੱਖ ਰੁਪਏ ਦਾ ਫਰਾਡ ਕੀਤਾ ਹੈ। ਇਸ ਇਨਸਾਨ ਨੇ 2007 ਦੇ ਵਿੱਚ ਗਊਸ਼ਾਲਾ ਦੇ ਅੰਦਰ ਇਹ ਕੁਛ ਕਰਦਾ ਹੁੰਦਾ ਸੀਗਾ। ਇਨਸਾਨਾਂ ਨਾਲ ਤਾਂ ਫਰਾਡ ਕਰਦਾ ਸੀ, ਇਹ ਪਸ਼ੂਆਂ ਨਾਲ ਵੀ ਫਰਾਡ ਕਰਦਾ ਸੀਗਾ। ਪਸ਼ੂਆਂ ਦਾ ਵੀ ਚਾਰਾ ਖਾ ਜਾਂਦਾ ਸੀ ਔਰ ਪਸ਼ੂਆਂ ਨੂੰ ਬੇਜਵਾਨ ਭੁੱਖੇ ਪਿਆਸੇ ਮਰ ਜਾਂਦੇ ਸੀ। ਪਿਆਸੇ ਪਸ਼ੂ ਵੱਜੇ ਹੋਏ ਜਿਹੜੇ ਜਾ ਕੇ ਅਸੀਂ ਕੀ ਨਾ ਲਈਦਾ ਤੂੜੀ ਚੋਂ ਕਢਾਏ। मैं परमजीत सिंह मेहरबान, सीनियर वाइस प्रेसिडेंट श्री राधे कृष्ण गऊधाम कैंट लुधियाना डेलो। आज मैं प्रेस कॉन्फ्रेंस कर रहा एक वरिंद्रपुरी नाँ का बाबा जिहड़ा पब्लिक ने ठगियां ठोरियां करता है। मेरे कोल वैभव वैसे बैठे हुए ने जिन्हां दा इलैक्ट्रॉनिक दा काम हैगा लुधियाने विच। इन्हां नाल लगभग इन्हें 24 लाख रुपए की फ्रॉड किया होया है। ये बाबा पिछले की ना लईदा कोई 22-25 साल तो जनता नाल भोली भाली जनता नाल ठगियां ठोरियां मारता पिया, हेराफेरियां करता हैगा, पशुआं ते भी जुल्म करता हैगा। ये इंसान वह हैगा है जिहड़ा जनता नूं गुमराह करता पिया हैगा बाबा बन के। सो मैं तुहाडे मीडियम पत्रकारां दे और मीडिया दे राही अपनी जनता नूं एक संदेश और मैसेज देना चाहना कि अगर इहो जिहा बाबा किते तुहानूं मिलदा हैगा है इहदे उहनूं बिल्कुल पैसा देण दी जरूरत नहीं हैगी। ये अपने आप नूं नामी राधा स्वामी सत्संग घर नाल जुड़िया होया जिहड़ा इन्हें ढेलों के ना लईदा 250 गज के जगह बनाया होया। इहदे उत्ते ऑलरेडी 3-4 मुकदमे दर्ज ने। एक इहदी इनवैसटीगेशन मुकदमे की चलती पई है इन्हां वल्लों। यह बंदा अज मौजूदे हालात के कुरुक्षेत्र जेल में हैगा है। सो मैं जनता नूं एक अपील करनी चाहना, हाथ जोड़ के बेनती करनी चाहना कि अगर किसी होर भी आदमी के नाल इस इंसान ने फ्रॉड किया होया, ठगी मारी हुई हैगी है, तो डरन की जरूरत नहीं हैगी। ये अपने गुंडे अंसर लैके लोगों नूं डरांदा धमकांदा भी है, बाबापुणा भी करता हैगा है और लोगों तो पैसे ऐंठ लैंदा है लखां दे हिसाब नाल। इस आदमी का कोई इनकम सोर्स का पता नहीं लगता पिया। बरनाले विच इहने जमीन बनाई हुई है, सराबे च इहने कोठी बनाई हुई है, लग्जरी गड्डियां ते घूमता हैगा है। इहदा इनकम सोर्स की हैगा? मैं सारे डाकूमेंट्स कलैक्ट किए हुए ने और मैं एक लुधियाना CP साहब नूं और विजिलेंस नूं इहदे अगेंस्ट एप्लीकेशन मूव कर लगा कि इहदी प्रॉपर्टी जिहड़ी हैगी है उहनूं सील किया जाए ता कि जिहड़ी भोली भाली जनता दे नाल इहने गुमराह करके किसी नूं कनेडा भेजण दे नाँ ते, किसी की उम्र वधाण दे नाँ ते, किसी नूं घटाण दे नाँ दे उत्ते पैसा इकट्ठा किया होया ता कि इहदी प्रॉपर्टी सेल करके आपां उहनां लोकां नूं भोली भाली जनता का पैसा वापस दवाया जाए। मैं जनता नूं भी अपील करना कि अगर होर भी कोई इहदे शिकार होया होया इहदे कोल इहने ठगी ठोरी की हुई है, तुसी नहीं डरन की जरूरत नहीं, प्रशासन कोल जाओ, पुलिस की मदद लाओ। तुसी नहीं जा सकते साढ़े नाल संपर्क करो, मेरा नंबर नोट करो 98-721
50290-94-171-49 ਸਾਡੇ ਨਾਲ ਤੁਸੀਂ ਸੰਪਰਕ ਕਰੋ। ਗਊਸ਼ਾਲਾ ਕੈਂਟ ਦੇ ਵਿੱਚ ਹੈਗੀ ਹੈ ਸਾਡੀ, ਇੱਥੇ 448 ਨੰਬਰ ਕੈਬਨ ਹੈਗਾ, ਥਰਡ ਫੋਰਥ ਫਲੋਰ ਦੇ ਉੱਤੇ ਐਡਵੋਕੇਟ ਜੋਗਾ ਸਿੰਘ ਰਾਹੀ ਦਾ 132 ਸੈਕਟਰ ਦੇ ਵਿੱਚ ਕੈਬਨ ਹੈਗਾ ਹੈ। ਉੱਥੇ ਅਸੀਂ ਕੀ ਨਾਲ ਲਈਦਾ, ਸੰਪਰਕ ਕਰੋ ਤਾਂ ਕਿ ਇਹਦੇ ਅਗੇਂਸਟ ਕਾਰਵਾਈ ਕਰਕੇ ਇਹਨੂੰ ਰਾਮ ਰਹੀਮ ਦੀ ਤਰ੍ਹਾਂ ਜੇਲ੍ਹ ਭੇਜਿਆ ਜਾਏ। ਇਹਦੇ ਨਾਲ ਵੀ ਕੁਛ ਇਸ ਤਰ੍ਹਾਂ ਦੀਆਂ ਲੜਕੀਆਂ ਇਨਵੋਲਵ ਨੇ ਜਿਹੜੀਆਂ, ਹੋ ਸਕਦਾ ਇਹਨੂੰ ਨਸ਼ਾ ਵੀ ਦਿੰਦੀਆਂ ਹੋਣ, ਇਹ ਨਸ਼ੇ ਕਰਨ ਦੇ ਆਦੀ ਵੀ ਹੋਵੇ। ਇਹਦੀ ਤਫਤੀਸ਼ ਕੀ ਨਾਲ ਲਈਦਾ, ਮੈਂ ਬੇਨਤੀ ਪ੍ਰਸ਼ਾਸਨ ਨੂੰ ਵੀ ਕਰਨਾ, ਜੇ ਜੇਲ੍ਹ ਦੇ ਵਿੱਚ ਹੈਗਾ ਹੈ ਤਾਂ ਇਹਦੀ ਤਫਤੀਸ਼ ਕੀਤੀ ਜਾਏ। ਔਰ ਜੇ ਇਹਦੇ ਅਗੇਂਸਟ ਕੋਈ ਐਪਲੀਕੇਸ਼ਨ ਮੂਵ ਕਰਦਾ ਹੈਗਾ ਬਿਜ਼ਨਸਮੈਨ ਜਿਹਦੇ ਨਾਲ ਇਹ ਠੱਗੀਆਂ ਠੋਰੀਆਂ ਕਰਦਾ, ਫਿਰ ਇਹ ਇਨਕਮ ਟੈਕਸ ਨੂੰ ਐਪਲੀਕੇਸ਼ਨ ਮੂਵ ਕਰ ਦਿੰਦਾ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ, ਧਮਕਾਉਂਦਾ ਹੈਗਾ ਹੈ। ਇਹਨੇ ਪਿਛਲੇ ਸਾਲ ਇਹਦੇ 'ਤੇ ਆਲਰੇਡੀ 3 ਮੁਕੱਦਮੇ ਦਰਜ ਨੇ, 2 ਮੁਕੱਦਮੇ ਤਾਂ ਲੁਧਿਆਣੇ ਡੇਲੋ ਥਾਣੇ ਵਿੱਚ ਸਾਡੇ ਗਊਸ਼ਾਲਾ ਵੱਲੋਂ ਹੀ ਦਰਜ ਨੇ, 3ਰਾ ਮੁਕੱਦਮ ਕੁਰਸ਼ੇਤਰ ਪੁਲਿਸ ਦੇ ਕੋਲ ਇਹਦੇ ਦਰਜ ਹੈ, ਅੱਜ ਦੇ ਮੌਜੂਦ ਹਾਲਾਤਾਂ ਵਿੱਚ ਇਹ ਕੁਰਸ਼ੇਤਰ ਜੇਲ੍ਹ ਦੇ ਵਿੱਚ ਹੈਗਾ। 4ਥਾ ਮੁਕੱਦਮਾ ਦਰਜ ਕਰਾਉਣ ਲਈ ਵੈਭਵ ਵੈਸਲ ਨਾਲ ਜਿਹੜੀ ਇਹਨੇ 24 ਲੱਖ ਰੁਪਏ ਦੀ ਠੱਗੀ ਮਾਰੀ ਹੈ, ਕੁਰਸ਼ੇਤਰ ਦੇ ਵਿੱਚ ਇਹਨੇ 18 ਲੱਖ ਰੁਪਏ ਦੀ ਠੱਗੀ ਮਾਰੀ ਹੈ, ਹੋਰ ਵੀ 1-2 ਬੰਦੇ ਦੇ ਨਾਂ ਸਾਹਮਣੇ ਆਉਂਦੇ ਪਏ ਨੇ ਕਿ 28 ਲੱਖ ਰੁਪਏ ਦੀ ਇਹਨੇ ਠੱਗੀ ਮਾਰੀ ਹੋਈ ਹੈਗੀ ਹੈ। ਇੱਕ ਕੈਨੇਡਾ 'ਚ ਲੜਕੀ ਹੈਗੀ ਹੈ ਜਿਹੜਾ ਇਹ ਬਾਹਰ ਭੇਜਣ ਦਾ ਕੰਮ ਕਰਦੀ ਹੈਗੀ ਹੈ, ਉਹਦੇ ਨਾਲ ਇਹਦੇ ਬੈਂਕ ਦੇ ਵਿੱਚੋਂ ਪੈਸਾ ਜਿਹੜਾ ਟ੍ਰਾਂਸਫਰ ਹੋਇਆ ਹੈਗਾ, ਸਾਰੀ ਔਨ ਰਿਕਾਰਡ ਗੱਲ ਕਰ ਰਿਹਾ ਮੈਂ ਜਿਹੜੀ ਵੀ ਕਰ ਰਿਹਾ, FIR ਦੀਆਂ ਕਾਪੀਆਂ ਵੀ ਮੇਰੇ ਕੋਲ ਨੇ। ਸੋ ਮੈਂ ਅਪੀਲ ਕਰਨਾ ਆਪਣੀ ਜਨਤਾ ਨੂੰ ਕਿ ਅਗਰ ਜੇ ਹੋਰ ਵੀ ਕੋਈ ਕੀਨਾ ਲਈਦਾ ਹੈਗਾ ਹੈ ਜਿਹਦੇ ਨਾਲ ਇਹਨੇ ਠੱਗੀ ਠੋਰੀ ਕੀਤੀ ਹੈ, ਤਾਂ ਜ਼ਰੂਰ ਪ੍ਰਸ਼ਾਸਨ ਦੇ ਨਾਲ ਸੰਪਰਕ ਕਰੋ, ਪੁਲਿਸ ਕਾਨੂੰਨ ਤੁਹਾਡੇ ਨਾਲ ਹੈਗਾ, ਤੁਹਾਨੂੰ ਇਨਸਾਫ ਦਵਾਏਗਾ। ਔਰ ਮੈਂ ਇੰਨਾ ਕੁਛ ਕਹਿੰਦਾ ਹੁੰਦਾ, ਮੀਡੀਆ ਦਾ ਧੰਨਵਾਦ ਕਰਨਾ ਕਿ ਹਰ ਜਗ੍ਹਾ ਅਸੀਂ ਪਹੁੰਚ ਨਹੀਂ ਸਕਦੇ, ਇਸ ਮੀਡੀਆ ਦੇ ਰਾਹੀਂ ਮੇਰਾ ਮੈਸੇਜ ਜਿੱਥੇ ਤੱਕ ਵੀ ਪਹੁੰਚੇ, ਜਿਹੜਾ ਵੀ ਕੋਈ ਸੁਣਦਾ ਹੋਵੇ ਇਸ ਆਦਮੀ ਤੋਂ, ਬਾਬੇ ਤੋਂ, ਇਹਨੂੰ ਅਵੋਇਡ ਕਰੇ। ਇਹਨੂੰ ਪੈਸਾ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ, ਇਸ ਬੰਦੇ ਦੇ ਨਾਲ ਕਾਨੂੰਨ ਸਖਤ ਤੋਂ ਸਖਤ ਕਾਰਵਾਈ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਮੇਰਾ ਨਾਮ ਵੈਭਵ ਵਾਸਨ ਹੈ ਜੀ। ਮੇਰੇ ਨਾਲ ਬਾਬਾ ਵਰਿੰਦਰਪੁਰੀ ਨੇ 24 ਲੱਖ ਰੁਪਏ ਦੀ ਠੱਗੀ ਮਾਰੀ ਹੈ, ਜਿਹੜਾ ਆਪਣਾ ਇਲੈਕਟ੍ਰੀਕਲ ਗੁੱਡਸ ਦਾ ਉਹਨਾਂ ਨੇ ਸਾਡੇ ਤੋਂ ਮਟੀਰੀਅਲ ਲਿਆ ਸੀਗਾ, ਅਤੇ ਉਹਦੀ ਮੇਰੀ ਕਾਰਵਾਈ ਆਪਣਾ ਅਸ਼ਵਨੀ ਗੋਟੇਵਾਲ IPS ਮੈਡਮ ਕੋਲ ਚੱਲ ਰਹੀ ਹੈ, ਅਤੇ 7ਵੇਂ ਮਹੀਨੇ ਦੀ ਆਪਾਂ ਦਰਖਾਸਤ ਦਿੱਤੀ ਹੋਈ ਹੈ ਜੀ। ਸਾਰੀ ਰਿਪੋਰਟ ਬਾਬੇ ਦੇ ਆਪਣਾ 420 ਦੇ ਮੁਕੱਦਮੇ ਦੀ ਸਿਫਾਰਿਸ਼ ਹੋ ਚੁੱਕੀ ਹੈ ਨੀਚੇ ਉਹਦੀ। ਮੈਡਮ ਨੇ ਹੁਣ ਸਾਨੂੰ ਦੁਬਾਰਾ ਪਰਸੋਂ ਬੁਲਾਇਆ, ਅਤੇ ਉਹਦੇ 'ਚ ਆਪਣਾ ਕਹਿੰਦੇ ਜੀ ਅਸੀਂ ਤੁਹਾਡੀ ਸਾਰੀ ਸਟੱਡੀ ਕਰਕੇ ਕੇਸ ਦੀ ਤਾਂ ਅਸੀਂ ਪਰਚਾ ਦਰਜ ਕਰ ਦਿਆਂਗੇ। ਜਦੋਂ ਵੀ ਅਸੀਂ ਕੰਪਲੇਂਟ ਇਹਦੇ 'ਤੇ ਦਿੱਤੀ ਹੈ ਤਾਂ ਇਹਨੇ ਸਾਡੇ ਮੇਰੇ ਫੈਮਿਲੀ ਮੈਂਬਰਸ ਨੂੰ, ਮੇਰੀ ਵਾਈਫ ਨੂੰ, ਮੇਰੀ ਸਿਸਟਰ ਨੂੰ, ਉਹਨਾਂ ਨੂੰ ਸਭ ਸੇਲ ਟੈਕਸ, ਇਨਕਮ ਟੈਕਸ ਦੀਆਂ ਧਮਕੀਆਂ ਦਿੱਤੀਆਂ, ਅਤੇ ਉੱਥੇ ਆਪਣਾ ਸੈਕਸ਼ੁਅਲ ਹਰਾਸਮੈਂਟ ਦਾ ਵੀ ਸਾਨੂੰ ਪਤਾ ਲੱਗਿਆ ਵੀ ਬਾਬਾ ਉੱਥੇ ਇਹ ਵੀ ਕੰਮ ਕਰਦਾ, ਲੜਕੀਆਂ ਨਾਲ ਵੀ ਅਤੇ ਬੰਦਿਆਂ ਨਾਲ ਵੀ। ਮੈਂ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਮੇਰਾ ਜੋ ਵੀ ਨੁਕਸਾਨ ਹੋਇਆ ਵੀ ਉਹਦੀ ਭਰਪਾਈ ਕਰਾਈ ਜਾਵੇ, ਅਤੇ ਆਪਣਾ ਮੇਰੀ ਇਹਦੇ ਅਗੇਂਸਟ ਮੁਕੱਦਮਾ ਦਰਜ ਕਰਕੇ ਵੀ ਮੇਰੀ ਹੈਲਪ ਪੂਰੇ ਤੌਰ ਨਾਲ ਕੀਤੀ ਜਾਵੇ, ਕਿਉਂਕਿ ਅਸੀਂ ਵੀ ਇਸ ਟਾਈਮ ਬਹੁਤ ਜ਼ਿਆਦਾ ਬਿਜ਼ਨਸ ਵੱਲੋਂ ਬਹੁਤ ਡਾਊਨ ਹੋ ਗਏ, ਅਤੇ ਉੱਤੋਂ ਵੀ ਸਾਨੂੰ ਧਮਕੀਆਂ ਆਉਂਦੀਆਂ, ਕਦੀ ਸੇਲ ਟੈਕਸ ਤੋਂ ਫੋਨ ਆਉਂਦੇ ਆ, ਕਦੀ ਇਨਕਮ ਟੈਕਸ ਤੋਂ ਫੋਨ ਆਉਂਦੇ ਆ ਵੀ ਤੁਹਾਡੇ ਖਿਲਾਫ਼ ਇੱਦਾਂ ਦੀਆਂ ਕੰਪਲੇਂਟਾਂ ਆ ਰਹੀਆਂ, ਸਾਡੇ ਲਈ ਸਿਰਦਰਦ ਦਾ ਕਾਰਨ ਬਣੀਆਂ ਹੋਈਆਂ, ਇਹ ਬੰਦਾ ਫੇਕ ਕੰਪਲੇਂਟਾਂ ਪਾ ਕੇ ਸਾਨੂੰ ਇਸ ਟਾਈਮ ਬਹੁਤ ਹਰਾਸਮੈਂਟ ਦੇ ਰਿਹਾ। ਮੇਰੇ ਆਪਣੇ ਘਰਦਿਆਂ ਨੂੰ ਵੀ, ਮੇਰੇ ਤਾਇਆ ਜੀ ਹੋ ਗਏ, ਮੇਰੇ ਫਾਦਰ ਹੈ ਨਹੀਂ ਇਸ ਟਾਈਮ ਸਿਰ 'ਤੇ, ਤਾਂ ਤਾਇਆ ਜੀ ਉਹਨਾਂ ਨੂੰ ਵੀ ਇਹੀ ਫੋਨ ਆਉਂਦੇ ਆ ਜੀ, ਤੁਹਾਡੀ ਜਿਹੜੀ ਸਾਡੀਆਂ ਪੇਮੈਂਟਾਂ ਦਾ ਰੌਲਾ ਤੁਹਾਡਾ ਚੱਲ ਰਿਹਾ ਵੀ ਤੁਸੀਂ ਆ ਕੇ ਇੱਥੇ ਆਪਣਾ ਸੇਲ ਟੈਕਸ ਦਾ ਮੈਟਰ ਕਲੀਅਰ ਕਰੋ ਵੀ ਤੁਹਾਡੀ ਬਾਤ। ਹਾਂਜੀ, ਪੁਲਿਸ ਤੋਂ ਮੈਂ ਇਹੀ ਮੰਗ ਕਰਦਾ ਜੀ, ਮੇਰਾ ਇਹਦੇ ਖਿਲਾਫ਼ ਪਰਚਾ ਦਰਜ ਜਲਦੀ ਤੋਂ ਜਲਦੀ ਕੀਤਾ ਜਾਵੇ। 7ਵੇਂ ਮਹੀਨੇ ਦੀ ਮੈਂ ਕੰਪਲੇਂਟ ਦਿੱਤੀ ਹੋਈ ਹੈ, ਹਾਲੇ ਤੱਕ ਕੋਈ ਉਹਦੀ ਕਾਰਵਾਈ ਉਹਨਾਂ ਵੱਲੋਂ, ਹੁਣ IPS ਮੈਡਮ ਕੋਲ ਚੱਲਦੀ, ਉਹਦੀ ਕੋਈ ਕਾਰਵਾਈ ਨਹੀਂ ਹੋ ਪਾ ਰਹੀ।